जी जी मैं थोड़ा अपना ऋषभ ताजा पर थोड़ा सा लिखो वीडियो लै गया। चलो शुरू करते हैं। जिम्मे थोड़ा पता लग ही गया होगा टाइटल देख के भी यह वीडियो किस चीज़ के बारे में है कि अगर थोड़ा फिर भी कोई प्रॉब्लम हो रही है तो तुम यह वीडियो ना देखो। जे थोड़ा कोई प्रॉब्लम नहीं तो वीडियो में एंड तक देखियो। तो जिम्मे थोड़ा पता ही है भी उस वीडियो आप जस मानक के बारे में गल कर जा रहे हैं। तो जस मानक जिम्मे थोड़ा पता है जस मानक के उत्ते कई नाम कई तरह के मतलब पंगे और पेंदे ही रहते हैं जस मानक के। तो अज भी एक पंगा ही बन जा रहा जस मानक का। यह पंगा तो नहीं आप सच्चाई दसन आए हैं पर जे किसी कोई प्रॉब्लम है तो वीडियो में छड़ दियो। देखो यार जिम्मे थोड़ा पता ही है कि जस मानक के व्यू सब तो ज़्यादा आते सारे पंजाबी सिंगर्स के पिछले किसी इन्ने व्यू नहीं आते जिन्हें वे आते हैं। बट जिते लाइक की गल आती है लाइक वाली वीडियो कोई करता ही नहीं तो फिर तो अपन की पता लगता है कि वे फेक व्यू होंगे ने। जिमें लहंगा गाना तो सारे सुनया वा और 75 करोड़ के अराउंड व्यू ने बट लाइक सिर्फ 35 लाख। मतलब तुम ला के चलो जो 100% बंदे ने वीडियो जिन्हें मतलब टोटल अगर आप देखिए 100% बंदा वा मतलब 75 करोड़ आप 100 ला के चलिए मतलब 100-75 करोड़ बंदे सिर्फ 35 लाख बंदा यानी कि 1% बंदे ने भी वीडियो लाइक नहीं की 100% के जे 1% बंदा भी वीडियो लाइक करता तो 75 लाख लाइक तो घट्टो घट नहीं तो आते ना 75 लाख की फिर 35 लाख लाइक आए हैं। मतलब पूरा 1% बंदे ने भी वीडियो लाइक नहीं की तो अपन की पता लगता वा कि जस मानक लेंदा वा भाई फेक व्यू। तो मैनू कोई वैसे कोई प्रॉब्लम नहीं अगला फेक व्यू लवेगा कुछ भी करे मैं उन्हें कोई फर्क नहीं पैंता बट इन्ना जरूर है कि तुम दसना जरूरी है जेडे मेरी वीडियोज़ देखते हैं कि जस मानक लेंदा है फेक व्यू। तो एक होर चीज़ तुसी सोच रहे होंगे कि जस मानक चलता वा और व्यू आ भी सकते हैं तो मैं तुम्हें एक गल दस दवा और अज तक जिन्ना क मैं पता सिर्फ एक ही गाँव चलिया पराडा उस तो अलावा और अज तक कोई गाँव ना मैं सुनया मैं किसी चलता है ना कुछ पराडा गाँव मैंने पता चलो क्डिया काफ़ी चलिया और व्यू पता नहीं मैंने किन्ने मैं चैक नहीं किया बाकी थोड़े 30-40 करोड़ व्यू तो टप ही जाते हैं क्योंकि फेक व्यू जिन्हें मर्जी टपा लो बट पराडा गाँव मनता वो चलिया और व्यू रियल हो सकते हैं। और मैं व्यू चैक नहीं किए और व्यू ज़्यादा ही होने तो मैं चैक करने की लड़ नहीं बट वो व्यू रियल होने ने क्योंकि पराडा गाना तो मैं भी सुनया जो नवा नवा आया मैंने भी मतलब गाना वधिया लग्या सी बट उस तो बाद कोई भी गाना मैंने कोई खास जचया नहीं तो ना ही मैं कभी किसी ने गाते हुए सुने वा क्योंकि तुम्हें पता ही है आस पास लंघते वड़ते कोई ना कोई अपने देख ही लें आप गाने गुने गाँव मैं अज तक कभी किसी जस मानक का गाना गाते नहीं हो नहीं सुने थोनों ही पता ही है कि जोड़ा सिंगर हिट हों जो इन्ने इन्ने व्यू आते हैं हरेक बंदा वह गाना गुनगुनाऊगा पर कोई भी नहीं गाँव वे गाने जस मानक के ਵਿਆਹਾਂ ਵਿੱਚ ਵੀ ਉਹਦਾ ਕਦੀ ਕੋਈ ਗਾਣਾ ਮੈਨੂੰ ਇੰਨਾ ਕੋਈ ਖਾਸ ਲੱਗਿਆ ਦੇਖੇ 2-4 ਵਾਰੀ ਉਹਦਾ ਸ਼ਾਇਦ ਕੋਈ ਗਾਣਾ ਮਾੜਾ ਮੋਟਾ ਵੱਜਿਆ ਹੋਊਗਾ ਪੂਰੇ ਟੋਟਲ ਵਿਆਹ ਦੇ ਵਿੱਚ ਬਾਕੀ ਉਹਦੇ ਕੋਈ ਗਾਣਾ ਇੰਨੇ ਕੋਈ ਖਾਸ ਵਜਾਉਂਦਾ ਵੀ ਹੁੰਦਾ ਤਾਂ ਹੈ ਨਹੀਂ ਜਸ ਮਾਣਕ ਦੇ ਗਾਣੇ ਜਦੋਂ ਵੀ ਕੋਈ ਅਸੀਂ ਇੱਧਰ ਗੇੜੀ ਗੁੜੀ 'ਤੇ ਜਾਈਦਾ ਵਾ ਉਦੋਂ ਵੀ ਕਦੇ ਜਸ ਮਾਣਕ ਦੇ ਗਾਣੇ ਨਹੀਂ ਵੱਜਦੇ। ਅਤੇ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸ ਦੇਵਾਂ ਇੰਨਾ ਵੱਡਾ ਜੇ ਹਿੱਟ ਸਿੰਗਰ ਹੈਗੇ ਆ ਜਸ ਮਾਣਕ ਅਤੇ ਥੋੜ੍ਹੇ ਦਿਨ ਪਹਿਲਾਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਨਾ ਮਤਲਬ ਇੱਕ ਫੋਟੋ ਸ਼ੋਅ ਹੋਈ ਸੀ ਸਾਰੇ ਜਿੰਨੇ ਵੀ ਪੰਜਾਬੀ ਪੇਜ ਨੇ ਨਾ ਉਹਨਾਂ ਵਿੱਚੋਂ ਕਾਫੀ ਸਾਰੇ ਪੇਜਾਂ ਨੇ ਫੋਟੋ ਅਪਲੋਡ ਕੀਤੀ ਸੀ ਵੀ ਕਿਹੜੇ ਸਾਲ ਦੇ ਵਿੱਚ ਕਿਹੜਾ ਸਿੰਗਰ ਜ਼ਿਆਦਾ ਹਿੱਟ ਹੋਇਆ ਸੀ 15 ਦੇ ਵਿੱਚ ਗਿੱਪੀ ਗਰੇਵਾਲ 16 ਦੇ ਵਿੱਚ ਸਿੱਪੀ ਗਿੱਲ 17 ਦੇ ਵਿੱਚ ਦਲਜੀਤ ਦੋਸਾਂਝ 18 ਦੇ ਵਿੱਚ ਪਰਮੀਸ਼ਵਰ ਮੈਂ 19 ਦੇ ਸਿੱਧੂ ਮੂਸੇਵਾਲਾ ਅਤੇ ਜਸ ਮਾਣਕ ਇੰਨਾ ਹਿੱਟ ਸੀ ਅਤੇ ਉਹ ਵਾਲੀ ਫੋਟੋ ਵਿੱਚ ਜਸ ਮਾਣਕ ਦਾ ਨਾਮ ਕਿਉਂ ਨਹੀਂ ਆਇਆ ਕਿਉਂਕਿ ਜਸ ਮਾਣਕ ਦੇ ਸਭ ਤੋਂ ਜ਼ਿਆਦਾ ਵਿਊ ਆਉਂਦੇ ਨੇ ਇਹਨਾਂ ਸਾਰਿਆਂ ਵਿੱਚੋਂ ਇਹਨਾਂ ਸਾਰਿਆਂ ਵਿਊ ਵਾਲੇ ਤੁਸੀਂ ਇਕੱਠੇ ਵੀ ਕਰ ਦੋ ਗਾਣਿਆਂ ਦੇ ਫਿਰ ਵੀ ਮੇਰੇ ਹਿਸਾਬ ਨਾਲ 75 ਕਰੋੜ ਵਿਊ ਅਤੇ ਇੰਨਾ ਸਾਰੇ ਮਿਲਾ ਕੇ ਨਹੀਂ ਬੰਦੇ ਜਿੰਨੇ ਜਸ ਮਾਣਕ ਦੇ ਆਏ ਨੇ ਫਿਰ ਵੀ ਲੇਕਿਨ ਫੋਟੋ ਜਸ ਮਾਣਕ ਦਾ ਨਾਮ ਕਿਤੇ ਨਾਲੇ ਫੋਟੋ ਕਿਸੇ ਇੱਕ ਪੇਜ ਨੇ ਨਹੀਂ ਸਾਰੀ ਹੋਰ ਪੇਜਾਂ ਨੇ ਪਾਈ ਆ ਅਤੇ ਤੋਂ ਆਪਾਂ ਨੂੰ ਕੀ ਪਤਾ ਚੱਲਦਾ ਜਸ ਮਾਣਕ ਦੇ ਵਿਊ ਫੇਕ ਹੁੰਦੇ ਨੇ। ਅਤੇ ਇੱਕ ਹੋਰ ਚੀਜ਼ ਮੈਂ ਇੱਕ ਵੀਡੀਓ ਪਹਿਲਾਂ ਵੀ ਜਸ ਮਾਣਕ 'ਤੇ ਬਣਾ ਚੁੱਕਾ ਵਾਂ ਜਦੋਂ ਮਨਿੰਦਰ ਪੁੱਟਰ ਵਾਲਾ ਪੰਗਾ ਪਿਆ ਸੀ ਅਤੇ ਉਹ ਵੀਡੀਓ ਨੂੰ ਵੀ ਮਤਲਬ ਲੋਕਾਂ ਨੇ ਪਸੰਦ ਤਾਂ ਕੀਤਾ ਸੀ ਲੇਕਿਨ ਉਹ 'ਤੇ ਵਿਊ ਮਤਲਬ ਘੱਟ ਆਏ ਸੀ ਲੇਕਿਨ ਲੋਕਾਂ ਨੇ ਮੇਰੀ ਲੋਕਾਂ ਨੇ ਕਿਹਾ ਸੀ ਬਈ ਵੀਡੀਓ ਵਧੀਆ ਵਾ ਅਤੇ ਮੈਂ ਕਹਿਣਾ ਸਿਰਫ ਇੰਨਾ ਕੁ ਚਾਹੁੰਦਾ ਵਾਂ ਕਿ ਉਹ ਵਾਲੀ ਵੀਡੀਓ ਦੇ ਵਿੱਚ ਮੈਂ ਫਿਰ ਤੁਹਾਨੂੰ ਆਹ ਦੱਸਿਆ ਸੀਗਾ ਕਿ ਜਿਹੜਾ ਜਸ ਮਾਣਕ ਆ ਕਿ ਜਸ ਮਾਣਕ ਨੂੰ ਆਉਂਦੀ ਕਹਿੰਦਾ ਮਨਿੰਦਰ ਪੁੱਟਰ ਕਹਿ ਰਹੇ ਵੀ ਇਹਨੇ ਮੇਰਾ ਗਾਣਾ ਚੁੱਕਿਆ ਵਾ ਪਰ ਜਸ ਮਾਣਕ ਦੀ ਇੱਕ ਚੀਜ਼ ਮੈਨੂੰ ਬੜੀ ਘੈਂਟ ਲੱਗੀ ਕਿ ਬਾਈ ਕੁਛ ਬਾਈ ਉਹਨਾਂ ਦੀ ਕਹਿੰਦੇ ਆ ਵਿਊ ਖਰੀਦ ਲੈਂਦਾ ਵਾ ਗਾਣੇ ਲੋਕਾਂ ਨੇ ਚੱਕ ਲੈਂਦਾ ਵਾ ਅਤੇ ਰਿਲੀਜ਼ ਕਰ ਦਿੰਦਾ ਵਾ ਅਤੇ ਲੋਕ ਕਹਿੰਦੇ ਨੇ ਬਈ ਜਸ ਮਾਣਕ ਸਿੰਗਰ ਬੜਾ ਹਿੱਟ ਆ। ਦੇਖੋ ਯਾਰ ਐਵੀ ਧਾਲੀਵਾਲ ਪਤਾ ਨਹੀਂ ਉਹ ਨਾਮ ਐਵੀ ਧਾਲੀਵਾਲ ਸੀ ਸਿੰਗਰ ਦਾ ਜਿਹਨੇ ਸੂਟ ਗਾਣਾ ਗਾਇਆ ਲਿਖਿਆ ਸੀਗਾ ਅਤੇ ਉਹਨੇ ਕਿਹਾ ਸੀ ਬਈ ਜਸ ਮਾਣਕ ਨੇ ਮੇਰਾ ਗਾਣਾ ਚੱਕ ਕੇ ਗਾਤਾ ਇਹ ਵੀ ਕਾਫੀ ਤਗੜੀ ਕੋਂਟਰੋਵਰਸੀ ਬਣੀ ਸੀ। ਫਿਰ ਆਇਆ ਸੀ ਲਹਿੰਗਾ ਗਾਣਾ ਉਹ 'ਤੇ ਮਨਿੰਦਰ ਪੁੱਟਰ ਨੇ ਕਿਹਾ ਸੀ ਬਈ ਇਹਨੇ ਮੇਰਾ ਗਾਣਾ ਚੱਕ ਕੇ ਗਾਤਾ। ਯਾਰ ਦੇਖੋ ਬਈ ਇਹਦੇ 'ਤੇ ਮੈਂ ਕੋਈ ਵਿਸ਼ੇਸ਼ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਨਹੀਂ ਪਤਾ ਵੀ ਉਹ ਗਾਣਾ ਕਿੱਦਾਂ ਸੀ ਕਿੱਦਾਂ ਨਹੀਂ ਇਹਦੇ 'ਤੇ ਮੈਨੂੰ ਕੋਈ ਨਹੀਂ ਪਤਾ ਪਰ ਹਾਂ ਵਿਊ ਵੀਰੇ ਜਸ ਮਾਣਕ ਦਾ ਫੇਕ ਹੁੰਦੇ ਨੇ ਆਹ ਗੱਲ ਮੈਂ ਪੂਰੇ ਮਤਲਬ ਵਿਸ਼ਵਾਸ ਨਾਲ ਕਹਿ ਸਕਦਾ ਮਤਲਬ ਵਿਸ਼ਵਾਸ 'ਤੇ ਨਹੀਂ ਮਤਲਬ ਪੂਰਾ ਮੈਨੂੰ ਪ੍ਰੋਪਰਲੀ ਮਤਲਬ ਮੈਂ ਕਹਿ ਸਕਦਾ ਵਾਂ ਕਿ ਜਸ ਮਾਣਕ ਦੇ ਵਿਊ ਫੇਕ ਹੁੰਦੇ ਨੇ। ਇਹਦੇ ਪਿੱਛੇ ਦਾ ਕਾਰਨ ਆਹ ਵਾ ਕਿ ਯਾਰ ਦੇਖੋ ਜੇ ਕੋਈ ਵੀ ਮਾੜੀ ਤੋਂ ਮਾੜੀ ਵੀਡੀਓ ਵੀ ਹੋਊਗੀ ਨਾ ਉਹਦੇ ਉੱਤੇ ਵੀ ਮਤਲਬ ਮਾੜੀ ਤੋਂ ਮਾੜੀ ਘਟੀਆ ਉਹ ਘਟੀਆ ਵੀਡੀਓ ਵੀ ਆਊਗੀ ਨਾ ਉਹਦੇ ਵੀ ਘੱਟੋ ਘੱਟ ਨਹੀਂ ਤਾਂ ਵਿਊ ਦਾ 1% ਲਾਈਕ ਤਾਂ ਹੁੰਦੇ ਹੀ ਹੁੰਦੇ ਨੇ ਯਾਨੀ ਕਿ ਤੁਸੀਂ ਲਾ ਕੇ ਚਲੋ ਕੋਈ ਵੀਡੀਓ 'ਤੇ 1000 ਵਿਊ ਨੇ
ਤੇ ਉਹਦੇ ਘੱਟੋ ਘੱਟ 10 ਲਾਈਕ ਤੇ ਹੋਣਗੇ ਹੀ ਹੈ ਨਾ, 10 ਲਾਈਕ ਤਾਂ ਹੋਣੇ ਚਾਹੀਦੇ ਨੇ ਬਾਈ, 1000 ਵਿਊ ਪਿੱਛੇ 10 ਲਾਈਕ ਵੀ ਜੇ ਬੰਦੇ ਤਾਂ ਵੀ 1% ਬੰਦੇ ਆ, ਅਤੇ ਉਹਦੇ 1% ਵਿਊ ਲਾਈਕ ਵੀ ਨਹੀਂ ਆਉਂਦੇ, ਇਹ ਤਾਂ ਸ਼ਰੇਆਮ ਆਪਾਂ ਨੂੰ ਪਤਾ ਚੱਲਦਾ ਵਾ, ਅਤੇ ਉਹਨਾਂ 'ਤੇ ਕਹਿੰਦੇ ਆ ਫੇਕ ਵੀ ਹੁੰਦੇ ਨੇ। ਅਤੇ ਇੱਕ ਹੋਰ ਚੀਜ਼, ਕਦੀ ਮੈਂ ਤਾਂ ਨਹੀਂ ਸੁਣਿਆ ਵੀ ਜਸ ਮਾਣਕ ਦੇ ਕਦੀ ਕੋਈ ਲਾਈਵ ਸ਼ੋਅ ਦੇ ਵਿੱਚ ਜ਼ਿਆਦਾ ਇਕੱਠ ਕੁੱਟ ਹੋਇਆ, ਨਾ ਹੀ ਉਹਦੀ ਇੰਟਰਨੈਟ ਦੇ ਉੱਤੇ ਕੋਈ ਖਾਸ ਨਿਊਜ਼ਾਂ ਵਗੈਰਾ ਆਉਂਦੀਆਂ ਨੇ ਵੀ ਜਸ ਮਾਣਕ ਦਾ ਸ਼ੋਅ ਲੱਗਾ ਵਗੈਰਾ ਵਗੈਰਾ। ਆਹ ਬਾਈ ਫੇਕ ਵਿਊ ਜਿਹੜੇ ਲੈਂਦੇ ਨੇ ਨਾ, ਉਹਨਾਂ ਦੇ ਕੋਈ ਖਾਸ ਸ਼ੋਅ ਸ਼ੂ ਨਹੀਂ ਲੱਗਦੇ ਹੁੰਦੇ, ਆਹ ਸਿਰਫ ਐਵੇਂ ਡਰਾਮੇਬਾਜ਼ੀ ਹੁੰਦੀਆਂ ਫੇਕ ਵਿਊ ਵਾਲੀਆਂ। ਫੇਕ ਵਿਊ ਲੈ ਕੇ ਕਿੰਨਾ ਕੁ ਚੱਲ ਲਓਗੇ? ਸਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਜਿਹਨਾਂ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦਿੰਦਾ ਵਾ ਕਿ ਜਸ ਮਾਣਕ ਦੇ ਵਿਊ ਫੇਕ ਹੁੰਦੇ ਨੇ। ਪਰ ਹਾਂ, ਅਗਰ ਕਿਸੇ ਨੂੰ ਲੱਗ ਰਿਹਾ ਹੋਊਗਾ ਕਿ ਉਹਦੀ ਕਹਿੰਦੇ ਆ, ਮੈਂ ਆਪਣੇ ਵੱਲੋਂ ਬੋਲਦਾ, ਮੈਂ ਜਾ ਕੇ ਚੈੱਕ ਕਰ ਲਓ ਇੰਟਰਨੈਟ ਦੀ ਜਿਹੜੀ ਸਭ ਤੋਂ ਘਟੀਆ ਵੀਡੀਓ ਵੀ ਹੋਊਗੀ ਨਾ, ਉਹਦੇ ਉੱਤੇ ਲਾਈਕ ਡਿਸਲਾਈਕ ਦਾ ਕੁਛ ਨਾ ਕੁਛ ਤਾਂ ਹੋਊਗਾ, ਡਿਸਲਾਈਕ ਜ਼ਿਆਦਾ ਹੋਣ, ਲਾਈਕ ਜ਼ਿਆਦਾ ਹੋਣ। ਜਸ ਮਾਣਕ ਦੀ ਵੀਡੀਓ ਜਿੰਨਾ ਲਾਈਕ ਆਉਂਦੇ, ਡਿਸਲਾਈਕ ਆਉਂਦੇ ਨੇ, ਕਮੈਂਟ ਤਾਂ ਮੇਰੇ ਹਿਸਾਬ ਨਾਲ ਨਾਂ ਦੇ ਬਰਾਬਰ ਹੁੰਦੇ ਨੇ। ਕਿਉਂਕਿ ਯਾਰ ਦੇਖੋ ਹੁਣ ਫੇਕ ਵਿਊ ਕਿਵੇਂ ਮਿਲਦੇ ਨੇ, ਇਹਦੇ 'ਤੇ ਮੈਂ ਕੋਈ ਅਲੱਗ ਵੀਡੀਓ ਬਣਾਊਂਗਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਤਾਂ ਮੈਂ ਵੀਡੀਓ ਨੂੰ ਇੱਥੇ ਬੰਦ ਕਰਦਾ ਪਿਆ ਵਾਂ। ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਜਸ ਮਾਣਕ ਆ, ਇਹਦੇ ਬਾਈ ਫੇਕ ਵਿਊ ਹੁੰਦੇ ਨੇ, ਮੈਂ ਸ਼ਰੇਆਮ ਕਹਿ ਰਿਹਾ ਵਾਂ। ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਕੋਈ ਪ੍ਰੋਬਲਮ ਹੈ ਤਾਂ ਮੈਂ ਕੁਛ ਨਹੀਂ ਕਰ ਸਕਦਾ, ਮੈਂ ਤੁਹਾਨੂੰ ਸ਼ੁਰੂਆਤ 'ਚ ਹੀ ਕਹਿ ਦਿਆ ਵੀਡੀਓ ਬੰਦ ਕਰ ਦਿਉ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਣ ਵਾਲੀ ਹੈ ਅੱਗੇ। ਤਾਂ ਬਈ ਜਸ ਮਾਣਕ ਦੀ ਆਲਮੋਸਟ ਸਾਰੀਆਂ ਵੀਡੀਓਜ਼ ਦੇ ਉੱਤੇ ਫੇਕ ਵਿਊ ਹੁੰਦੇ ਆ, ਬਰਾਡਾ ਦਾ ਮੈਂ ਕੁਛ ਕਹਿ ਨਹੀਂ ਸਕਦਾ ਕਿਉਂਕਿ ਉਹ ਗਾਣਾ ਸੀਰੀਅਸਲੀ ਚੱਲਿਆ, ਬਾਕੀ ਇਹਦੇ ਕੋਈ ਇੰਨੇ ਖਾਸ ਕੋਈ ਗਾਣੇ ਚੱਲਦੇ ਹੈ ਨਹੀਂ, ਨਾ ਹੀ ਮੈਂ ਕਿਸੇ ਨੂੰ ਇੱਦਾਂ ਗਾਉਂਦੇ ਗੁੰਦੇ ਸੁਣਿਆ, ਨਾ ਹੀ ਕਿਤੇ ਇਹਦਾ ਗਾਣਾ ਲੱਗਿਆ ਦੇਖਿਆ ਵਾ। ਬਾਕੀ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਅਤੇ ਚਲੋ ਫਿਰ ਥੈਂਕ ਯੂ। ਅਤੇ ਇੱਕ ਹੋਰ ਚੀਜ਼, ਅਗਲੀ ਵੀਡੀਓ ਸਿੱਧੂ ਮੂਸੇ ਵਾਲੇ 'ਤੇ ਆਉਣ ਵਾਲੀ ਆ, ਅਤੇ ਰੈਡੀ ਰਹੀਓ ਅਤੇ ਮੈਨੂੰ ਦੱਸ ਦਿਓ ਕਿ ਉਹਦੀ ਕਹਿੰਦੇ ਤੁਸੀਂ ਉਹਦੀ ਕਹਿੰਦੇ ਦੇਖਣਾ ਚਾਹੁੰਦੇ ਹੋ ਨਹੀਂ ਸਿੱਧੂ ਮੂਸੇ ਵਾਲੇ ਦੀ ਵੀਡੀਓ, ਪਰ ਅਗਲੀ ਵੀਡੀਓ ਜਲਦੀ ਆ ਰਹੀ ਸਿੱਧੂ ਮੂਸੇ ਵਾਲੇ 'ਤੇ, ਅਤੇ ਚਲੋ ਚੱਲਦੇ ਹਾਂ। ਥੈਂਕ ਯੂ।